Hello everybody and welcome back to Sabbath School. ਸਾਰਿਆਂ ਨੂੰ ਸੈਬਥ ਸਕੂਲ ਦੇ ਵਿੱਚ ਅਸੀਂ ਸਵਾਗਤ ਕਰਦੇ ਹਾਂ। This week we're on lesson number 4 in our new quarter. ਔਰ ਇਹਨਾਂ 13 ਦਾ ਜਿਹੜਾ ਲੈਸਨ ਹੈ ਇਹ ਚੌਥਾ ਹੈ। And we're outside today on this beautiful sunny day at West Smethwick Park. ਔਰ ਇਹ ਪਾਰਕ ਦੇ ਵਿੱਚ ਬਹੁਤ ਅੱਛਾ ਮੌਸਮ ਹੈ। So today the topic for the lesson is the cost of rest. ਔਰ ਇਸ ਹਫ਼ਤੇ ਸਿੱਖਾਂਗੇ ਕਿ ਬੇਚੈਨੀ ਦਾ ਸਾਨੂੰ ਕੀ ਮੁੱਲ ਦੇਣਾ ਪੈਂਦਾ ਹੈ। So this study we're going to take a look at King David and a lot of choices that he made him very restless. ਔਰ ਇਸ ਹਫ਼ਤੇ ਦੇਖਾਂਗੇ ਕਿ ਦਾਊਦ ਬਾਦਸ਼ਾਹ ਨੂੰ ਕਿੱਦਾਂ ਉਹਨਾਂ ਨੇ ਜਿਹੜਾ ਫੈਸਲਾ ਕੀਤਾ ਆਪਣੀ ਜ਼ਿੰਦਗੀ ਦੇ ਵਿੱਚ ਤੇ ਉਹਨਾਂ ਨੂੰ ਬੇਚੈਨੀ ਦੇ ਵਿੱਚ ਉਹਨਾਂ ਫੈਸਲਿਆਂ ਦਾ ਕੀ ਕੀਮਤ ਦੇਣੀ ਪਈ। Then we're going to take a look at what he had to do. What did he have to pay? What was the cost for him to get his rest back? ਔਰ ਫਿਰ ਉਹਨਾਂ ਨੂੰ ਜੋ ਉਹਨਾਂ ਨੇ ਫੈਸਲੇ ਕੀਤੇ ਆਪਣੀ ਜ਼ਿੰਦਗੀ ਦੇ ਵਿੱਚ ਉਹ ਬੇਚੈਨੀ ਉਹਨਾਂ ਦੀ ਜ਼ਿੰਦਗੀ ਵਿੱਚ ਆਈ ਤੇ ਉਹਨਾਂ ਦਾ ਮੁੱਲ ਕੀ ਦੇਣਾ ਪਿਆ। Okay, so let's jump in and take a look at this story in 2 Samuel about King David. ਔਰ ਬਾਈਬਲ ਦੀ ਜੋ ਪੁਸਤਕ ਹੈ ਦੂਸਰਾ ਸੈਮੂਅਲ ਉਹਦੇ ਵਿੱਚ ਦੱਸਿਆ ਗਿਆ ਕਿ ਕੀ ਘਟਨਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਈਆਂ ਜਿਨ੍ਹਾਂ ਨੇ ਉਹਨਾਂ ਨੂੰ ਮੁੱਲ ਦੇਣਾ ਪਿਆ ਬੇਚੈਨੀ ਜੋ ਉਹਨਾਂ ਨੂੰ ਆਈ। Okay, so what we're going to find in this story is that King David sinned. ਔਰ ਫਿਰ ਦੇਖਦੇ ਹਾਂ ਕਿ ਇਸ ਕਹਾਣੀ ਦੇ ਵਿੱਚ ਕਿ ਬਾਦਸ਼ਾਹ ਨੇ ਪਾਪ ਕੀਤੇ। As a matter of fact, Dad, he sinned a lot of times. ਅਸੀਂ ਦੇਖਦੇ ਹਾਂ ਕਿ ਉਹਨੇ ਆਪਣੇ ਜੀਵਨ ਦੇ ਵਿੱਚ ਬਹੁਤ ਵਾਰੀ ਪਾਪ ਕੀਤੇ। Well, that's kind of how things work, right, in real life? ਔਰ ਇਸ ਤਰ੍ਹਾਂ ਹੀ ਆ ਕਿ ਆਪਣੇ ਅਸਲੀ ਜੀਵਨ ਦੇ ਵਿੱਚ ਕਿਸ ਤਰ੍ਹਾਂ ਘਟਨਾ ਘਟਦੀਆਂ ਨੇ। The first sin leads to the next sin and so on. ਔਰ ਇੱਕ ਪਾਪ ਕਰਨ ਦੇ ਨਾਲ ਹੋਰ ਵੀ ਪਾਪਾਂ ਦੇ ਵਿੱਚ ਵਾਧਾ ਹੁੰਦਾ ਹੈ। But what we're going to see in this story is that once David sinned, he had absolutely no peace, no rest. ਔਰ ਤੇ ਦੇਖਦੇ ਹਾਂ ਕਿ ਜਦੋਂ ਬਾਦਸ਼ਾਹ ਨੇ ਦਾਊਦ ਨੇ ਇੱਕ ਵਾਰੀ ਪਾਪ ਕੀਤਾ ਤੇ ਉਹਦੇ ਜੀਵਨ ਦੇ ਵਿੱਚ ਬੇਚੈਨੀ ਵੱਧਦੀ ਗਈ। And it was only God that helped him get it back. ਸਿਰਫ ਪ੍ਰਭੂ ਸੀ ਜੋ ਕਿ ਉਸ ਦੀ ਮਦਦ ਕਰ ਸਕਦਾ ਸੀ ਕਿ ਉਸ ਜੀਵਨ ਦੇ ਵਿੱਚ ਵਾਪਸ ਫਿਰ ਉਹਨੂੰ ਚੈਨ ਮਿਲੇ। But before he came to that realization, he tried many different things to try to settle his nerves, to settle his anxiety. ਔਰ ਇਸ ਤੋਂ ਪਹਿਲਾਂ ਕਿ ਉਹਦੇ ਪਾਪ ਮਾਫ ਹੋਣ ਪ੍ਰਭੂ ਉਹਦੀ ਮਦਦ ਕਰੇ ਉਹਨੇ ਬਹੁਤ ਸਾਰੇ ਹੋਰ ਵੀ ਵਸੀਲੇ ਜਿਹੜੇ ਸੀ ਇਸਤੇਮਾਲ ਕੀਤੇ ਕਿ ਉਹਦੇ ਜੀਵਨ ਵਿੱਚ ਸ਼ਾਂਤੀ ਮਿਲੇ। But each decision led to more trouble, more anxiety. ਔਰ ਪ੍ਰਭੂ ਦੇ ਬਗੈਰ ਉਸਨੇ ਹੋਰ ਵੀ ਕੋਸ਼ਿਸ਼ਾਂ ਕੀਤੀਆਂ ਪਰ ਫਿਰ ਵੀ ਉਹਨੂੰ ਸ਼ਾਂਤੀ ਨਹੀਂ ਮਿਲੀ। So let's see what happened. ਔਰ ਦੇਖੀਏ ਫਿਰ ਕਿਸ ਤਰ੍ਹਾਂ ਹੋਇਆ। Okay, so let's take a look at 2 Samuel chapter 11. ਅਸੀਂ ਦੇਖੀਏ ਦੂਸਰਾ ਸੈਮੂਅਲ ਉਹਦੇ 11ਵੇਂ ਅਧਿਆਇ ਦੇ ਵਿੱਚ David made some choices that the Bible says did not please God. ਉਹਦੇ ਵਿੱਚ ਦੇਖਿਆ ਕਿ ਦਾਊਦ ਬਾਦਸ਼ਾਹ ਨੇ ਜਿਹੜੀਆਂ ਫੈਸਲੇ ਕੀਤੇ ਕਿ ਉਹਦੇ ਵਿੱਚ ਪ੍ਰਭੂ ਨੂੰ ਪਸੰਦ ਨਹੀਂ ਆਏ। So the first mistake David made was he was not out with his troops when they were in battle. ਔਰ ਪਹਿਲੀ ਗੱਲ ਉਹਨੇ ਇਹ ਗਲਤੀ ਕੀਤੀ ਕਿ ਜਿਹੜੀ ਉਹਦੀ ਫੌਜ ਲੜਾਈ ਕਰ ਰਹੀ ਸੀ ਉਹਦੇ ਵਿੱਚ ਉਹਨਾਂ ਦੀ ਰਹਿਨਮਾਈ ਅਗਵਾਈ ਨਹੀਂ ਸੀ ਕਰ ਰਿਹਾ। Now David was the king. It was his job to be out there leading his troops. ਕਿਉਂਕਿ ਉਹ ਬਾਦਸ਼ਾਹ ਸੀ ਉਹਦਾ ਫਰਜ਼ ਬਣਦਾ ਸੀ ਕਿ ਲੜਾਈ ਦੇ ਵਿੱਚ ਜਾ ਕੇ ਆਪਣੀ ਫੌਜ ਦੀ ਰਹਿਨਮਾਈ ਕਰਦਾ। But instead of being out doing his job, he stayed home and relaxed and took advantage of his authority. ਔਰ ਚਾਹੀਦਾ ਤੁਹਾਨੂੰ ਇਹ ਸੀ ਕਿ ਜਾ ਕੇ ਉੱਥੇ ਲੜਾਈ ਦੀ ਰਹਿਨਮਾਈ ਕਰਦਾ ਪਰ ਘਰ ਵਿੱਚ ਬਹਿ ਕੇ ਆਰਾਮ ਕਰ ਰਿਹਾ ਸੀ। Instead of using his authority to lead, he was using his authority to gratify himself, to make his life easier. ਔਰ ਆਪਣੀ ਜਿਹੜੀ ਉਹਦਾ ਫਰਜ਼ ਬਣਦਾ ਸੀ ਜਾਂ ਉਹਦੀ ਜ਼ਿੰਮੇਵਾਰੀ ਸੀ ਉਹਦਾ ਗਲਤ ਫਾਇਦਾ ਲੈ ਕੇ ਤੇ ਘਰ ਦੇ ਵਿੱਚ ਬਹਿ ਕੇ ਤੇ ਆਰਾਮ ਕਰ ਰਿਹਾ ਸੀ। Then as the story goes, he made a second mistake. ਔਰ ਫਿਰ ਉਸ ਕਹਾਣੀ ਦੇ ਵਿੱਚ ਪਤਾ ਚੱਲਦਾ ਕਿ ਦੂਸਰੀ ਗਲਤੀ ਉਹਨੇ ਇਹ ਕੀਤੀ। Yeah, see, the Bible says that he was out on top of his roof looking out over his city. ਔਰ ਫਿਰ ਦੇਖਦੇ ਹਾਂ ਕਿ ਉਹ ਛੱਤ ਦੇ ਉੱਤੇ ਚੜ੍ਹ ਕੇ ਤੇ ਆਪਣੇ ਸੈਰ ਕਰ ਰਿਹਾ ਸੀ ਆਪਣੇ ਸ਼ਹਿਰ ਦੇ ਨਜ਼ਾਰੇ ਦੇਖ ਰਿਹਾ ਸੀ। So I think back then, Dad, a lot of the rooftops were very flat so they could walk on the top. ਔਰ ਉੱਤੇ ਕਿਉਂਕਿ ਛੱਤ ਜਿਹੜੀ ਸੀ ਉਹ ਪੱਧਰੀ ਸੀ ਉਹ ਉੱਤੇ ਸੈਰ ਕਰਨ ਰਿਹਾ ਸੀ। Well, when he was out there looking around his city, he saw a young lady taking a bath. ਔਰ ਫਿਰ ਉੱਥੇ ਦੇਖਦੇ ਹਾਂ ਕਿ ਛੱਤ ਦੇ ਉੱਤੇ ਚੜ੍ਹ ਕੇ ਉਹਨੇ ਦੇਖਿਆ ਕਿ ਇੱਕ ਨੌਜਵਾਨ ਲੜਕੀ ਸੀ ਜਿਹੜੀ ਕਿ ਆਪਣਾ ਨਹਾ ਧੋ ਰਹੀ ਸੀ।
Now he knew he shouldn't be looking at this young lady that way. ਉਹਨੂੰ ਪਤਾ ਸੀ ਕਿ ਉਹਨੂੰ ਚਾਹੀਦਾ ਨਹੀਂ ਸੀ ਕਿ ਨੌਜਵਾਨ ਜਿਹੜੀ ਇਸਤਰੀ ਆ ਉਹ ਜਦੋਂ ਕਿ ਇਸ਼ਨਾਨ ਕਰ ਰਹੀ ਸੀ। But instead of turning around and turning away and leaving to her privacy, he began to stare at her and watch her. ਔਰ ਇਹ ਚਾਹੀਦਾ ਤੁਹਾਨੂੰ ਇਹ ਸੀ ਕਿ ਆਪਣੀਆਂ ਅੱਖਾਂ ਬੰਦ ਕਰਕੇ ਤੇ ਦੂਜੇ ਬੰਨੇ ਮੂੰਹ ਕਰਦਾ, ਕਿਉਂਕਿ ਉਹਨੂੰ ਸ਼ਰਮ ਕਰਨੀ ਚਾਹੀਦੀ ਸੀ ਕਿ ਨੌਜਵਾਨ ਲੜਕੀ ਜਿਹੜੀ ਕਿ ਨੰਗੀ ਨਾਰੀ ਆ ਵਿਚਾਰੀ, ਉਹਦੇ ਵੱਲ ਧਿਆਨ ਨਹੀਂ ਸੀ ਕਰਨਾ ਚਾਹੀਦਾ। So this is where temptation began to set in. ਔਰ ਫਿਰ ਉੱਥੇ ਦੇਖਦੇ ਹਾਂ ਕਿ ਉਹਦੇ ਵਿੱਚ ਇੱਕ ਬੜੀ ਵੱਡੀ ਉਹਨੂੰ ਅਜ਼ਮਾਇਸ਼ ਵਿੱਚ ਪੈ ਗਿਆ ਉਹ। And rather than running away from it, he stood there and embraced the temptation and began to lust after her. ਔਰ ਉੱਥੇ ਦੇਖਦੇ ਹਾਂ ਕਿ ਚਾਹੀਦਾ ਤੁਹਾਨੂੰ ਇਹ ਸੀ ਕਿ ਅਜ਼ਮਾਇਸ਼ ਦੇ ਵਿੱਚ ਫਸਣ ਦੀ ਜਗ੍ਹਾ ਉਹਨੂੰ ਆਪਣਾ ਮੂੰਹ ਦੂਜੇ ਪਾਸੇ ਕਰਕੇ ਤੇ ਉਸ ਅਜ਼ਮਾਇਸ਼ ਵਿੱਚ ਤੋਂ ਦੂਰ ਚਲੇ ਜਾਣਾ ਚਾਹੀਦਾ ਸੀ। You know, the Lord's Prayer, Dad, says that we need God's help to lead us not into temptation. ਔਰ ਜਦੋਂ ਕਿ ਪ੍ਰਭੂ ਨੇ ਸਾਨੂੰ ਪ੍ਰਾਰਥਨਾ ਕਰਨ ਦੇ ਵਿੱਚ ਸਿਖਾਇਆ ਸੀ ਕਿ ਫਿਰ ਪ੍ਰਭੂ ਸਾਡੀ ਮਦਦ ਕਰਕੇ ਸਹੀ ਅਜ਼ਮਾਇਸ਼ ਵਿੱਚ ਨਾ ਫਸੀਏ। So when we see things that tempt us, we should turn away, but David didn't. ਔਰ ਤੇ ਜਦੋਂ ਕਿ ਇਸ ਤਰ੍ਹਾਂ ਦੀ ਅਜ਼ਮਾਇਸ਼ ਆਉਂਦੀ ਹੈ ਕਿ ਸਾਨੂੰ ਪ੍ਰਾਰਥਨਾ ਕਰਕੇ ਤੇ ਪ੍ਰਭੂ ਕੋਲੋਂ ਮਦਦ ਮੰਗਣੀ ਚਾਹੀਦੀ ਹੈ ਕਿ ਅਸੀਂ ਅਜ਼ਮਾਇਸ਼ ਵਿੱਚ ਨਾ ਫਸੀਏ। ਲੇਕਿਨ ਦਾਊਦ ਨੇ ਇੱਦਾਂ ਦੀ ਪ੍ਰਾਰਥਨਾ ਦੀ ਪਰਵਾਹ ਨਹੀਂ ਕੀਤੀ, ਉਹਨੇ ਸਗੋਂ ਹੋਰ ਵੱਧਦਾ ਗਿਆ। So now, of course, he made his third mistake. ਔਰ ਫਿਰ ਦੇਖਦੇ ਹਾਂ ਕਿ ਇਹਦੇ 'ਚ ਕਿ ਉਹਨੇ ਤੀਸਰੀ ਜਿਹੜੀ ਗਲਤੀ ਕੀਤੀ। He gave in to this temptation and figured out a way to get with this girl. ਔਰ ਫਿਰ ਲਿਖਿਆ ਕਿ ਇਸ ਅਜ਼ਮਾਇਸ਼ ਦੇ ਵਿੱਚ ਉਹ ਸਗੋਂ ਹੋਰ ਫਸ ਗਿਆ। ਫਿਰ ਉਹਨੇ ਹੋਰ ਸੋਚਣ ਲੱਗ ਪਿਆ ਵੀ ਹੁਣ ਇਸ ਲੜਕੀ ਨੂੰ ਕਿੱਦਾਂ ਹਾਸਲ ਕਰ ਸਕਦਾ। You see what's happening? One mistake led to the next and then to the next. See how this goes? ਔਰ ਫਿਰ ਦੇਖੋ ਕਿ ਕਿਸ ਤਰ੍ਹਾਂ ਪਹਿਲੀ ਅਜ਼ਮਾਇਸ਼ ਦੇ ਵਿੱਚ ਫਿਰ ਦੂਜੀ 'ਚ ਵਾਧਾ ਹੋ ਗਿਆ, ਫਿਰ ਦੂਜੀ 'ਚੋਂ ਤੀਜੀ 'ਚ ਵੱਧ ਗਿਆ, ਤੀਜੀ 'ਚੋਂ ਫਿਰ ਹੋਰ ਚੌਥੀ 'ਚ ਕਿੱਦਾਂ ਫਸਦਾ ਗਿਆ। You know, it actually reminds me of a quote I read in a book. ਔਰ ਕਹਿੰਦੇ ਨੇ ਕਿ ਮੈਨੂੰ ਯਾਦ ਆਉਂਦਾ ਕਿ ਇੱਕ ਕਿਤਾਬ ਦੇ ਵਿੱਚ ਇੱਕ ਹੋਰ ਗੱਲ ਇਹਨਾਂ ਜਦੋਂ ਪੜ੍ਹੀ। It says that no man comes to ruin overnight. ਉਹ ਲਿਖਿਆ ਕਿ ਕਿਸੇ ਵੀ ਆਦਮੀ ਦੀ ਬਰਬਾਦੀ ਜਿਹੜੀ ਆ ਇੱਕੋ ਵਾਰੀ ਨਹੀਂ ਆਉਂਦੀ। It's a lot of little pushes, like they're walking down a path, inch by inch. ਔਰ ਲਿਖਿਆ ਕਿ ਬਿਲਕੁਲ ਹਰ ਇੱਕ ਇਨਸਾਨ ਜਦੋਂ ਫਸਦਾ ਉਹ ਸਹਿਜੇ ਗਾਂ ਦਾ ਗਾਂ ਵੱਧਦਾ ਜਾਂਦਾ। And then you wake up one day and you're in a place that you never intended to be. ਔਰ ਫਿਰ ਲਿਖਿਆ ਕਿ ਫਿਰ ਇੱਕ ਟਾਈਮ ਉਹ ਆਉਂਦਾ ਕਿ ਜਦੋਂ ਫਿਰ ਤੁਸੀਂ ਉਹ ਇਦਾਂ ਫਸ ਜਾਂਦੇ ਹੋ ਕਿ ਤੁਹਾਡਾ ਨਿਕਲਣਾ ਬੜਾ ਮੁਸ਼ਕਲ ਹੋ ਜਾਂਦਾ। So this is what's happening with David. Inch by inch, he's falling further away from God. ਔਰ ਇਦਾਂ ਹੀ ਦਾਊਦ ਦੀ ਜ਼ਿੰਦਗੀ ਵਿੱਚ ਦੇਖਦੇ ਹਾਂ ਕਿ ਕਦਮ ਵੱਧਦਾ ਜਾਂਦਾ, ਹੁਣ ਉਹਦੇ ਪੈਰ ਫਸਦੇ ਜਾਂਦੇ ਆ, ਪਿਛਾਂਹ ਨਿਕਲਣਾ ਬੜਾ ਮੁਸ਼ਕਲ ਹੋ ਗਿਆ। And then the next mistake, of course, is that he got this young girl pregnant. ਔਰ ਫਿਰ ਲਿਖਿਆ ਕਿ ਗਾਂ ਫਿਰ ਉਹਦੇ ਇੰਨਾ ਫਸ ਗਿਆ ਕਿ ਉਹ ਜਿਹੜੀ ਨੌਜਵਾਨ ਲੜਕੀ ਸੀ ਉਹ ਗੱਭਣ ਹੋ ਗਈ। Then to try to cover this up, he created this whole other big lie or a scheme to try to cover it up. ਉਹ ਫਿਰ ਇਸ ਗੱਲ ਨੂੰ ਉਹਨੇ ਛੁਪਾਉਣ ਵਾਸਤੇ ਹੋਰ ਵੀ ਕਈ ਜਿਹੜੇ ਤਰੀਕੇ ਸੀ ਉਹ ਇਸਤੇਮਾਲ ਕੀਤੇ। He tried to get her husband to come home and spend the evening with his wife. ਉਹਨੇ ਫਿਰ ਇਦਾਂ ਦਾ ਤਰੀਕਾ ਕੀਤਾ ਕਿ ਜਿਹੜਾ ਉਹਦਾ ਪਤੀ ਸੀ ਕਿ ਉਹਨੂੰ ਵਾਪਸ ਉਹਦੇ ਘਰ ਵਿੱਚ ਲਿਆ ਕੇ ਤਾਂ ਕਿ ਉਹਦਾ ਜਿਹੜਾ ਪਤੀ ਸੀ ਉਹਦੇ ਘਰ ਆਵੇ ਤੇ ਉਹਦੇ ਨਾਲ ਸੌਂ ਜਾਏ। You see, the husband was away with David's army fighting, which is where David should have been. ਕਿਉਂਕਿ ਉਹਦਾ ਜਿਹੜਾ ਪਤੀ ਸੀ ਉਹ ਤੇ ਦਾਊਦ ਦੀ ਫੌਜ ਵਿੱਚ ਲੜਨ ਰਿਹਾ ਸੀ, ਜਿੱਥੇ ਕਿ ਦਾਊਦ ਨੂੰ ਜਾ ਕੇ ਉੱਥੇ ਲੜਨਾ ਚਾਹੀਦਾ ਸੀ। So if this guy's wife turns up pregnant when he's away, we got a problem, right? ਹੁਣ ਕਿਉਂਕਿ ਦਾਊਦ ਨੂੰ ਪਤਾ ਸੀ ਕਿ ਜਦੋਂ ਉਹਦਾ ਪਤੀ ਜਿਹੜਾ ਫੌਜ ਵਿੱਚ ਲੜਨ ਰਿਹਾ ਸੀ ਔਰ ਉਹਦੀ ਪਤੀ ਦੇ ਗੈਰ ਹਾਜ਼ਰੀ ਵਿੱਚ ਉਹਦੀ ਪਤਨੀ ਜਿਹੜੀ ਆ ਉਹ ਇੱਕ ਬੱਚਾ ਹਾਮਲਾ ਹੋ ਜਾਏ, ਬੱਚੇ ਦੇ ਉਹਦੇ ਪੇਟ ਵਿੱਚ ਬੱਚਾ ਜਿਹੜਾ ਉਹ ਪੈਦਾ ਹੋ ਜਾਏ ਤੇ ਕਿੰਨਾ ਮੁਸ਼ਕਲ ਹੋ ਜਾਏਗਾ। But if the husband, Uriah, would come home for the night, everybody would think naturally that the baby was his. ਔਰ ਅਗਰ ਉਹਦਾ ਜਿਹੜਾ ਪਤੀ ਸੀ ਉਹ ਰਾਤ ਨੂੰ ਉੱਥੇ ਆ ਜਾਂਦਾ ਤਾਂ ਫਿਰ ਸਾਰੇ ਜਣੇ ਸੋਚਣਗੇ ਕਿ ਇਹ ਬੱਚਾ ਜਿਹੜਾ ਉਹਦੇ ਪਤੀ ਦਾ ਯੁਰਾਇਆ ਦਾ ਹੈ। See, this is David's way of trying to calm down his anxiety. It's his way of trying to solve the problem. ਹੁਣ ਦੇਖਦੇ ਹਾਂ ਕਿ ਇਹ ਦਾਊਦ ਦਾ ਇੱਕ ਤਰੀਕਾ ਸੀ ਕਿ ਉਹਦੇ ਜਿਹੜੇ ਪਾਪ ਜਿਹੜੇ ਨੇ ਉਹ ਛੁਪ ਜਾਣ। But of course, it never works. ਔਰ ਫਿਰ ਦੇਖਦੇ ਹਾਂ ਕਿ ਉਹਦਾ ਫਿਰ ਇਹ ਤਰੀਕਾ ਜਿਹੜਾ ਸੀ ਉਹਦੇ ਪਾਪ ਛੁਪਾਉਣ ਦਾ ਉਹ ਛੁਪ ਨਹੀਂ ਸਕਿਆ।
the husband refused to come home and leave his men. ਔਰ ਕਿਉਂਕਿ ਜਿਹੜਾ ਦਾ ਪਤੀ ਸੀ ਉਹਨੇ ਇਹ ਜਿਹੜਾ ਤਰੀਕਾ ਸੀ ਉਹ ਸਵੀਕਾਰ ਨਹੀਂ ਕੀਤਾ। So then David devises another plan. ਫਿਰ ਉਹ ਦਾਊਦ ਨੇ ਇੱਕ ਹੋਰ ਤਰੀਕਾ ਜਿਹੜਾ ਸੀ ਉਹ ਇਸਤੇਮਾਲ ਕੀਤਾ ਆਪਣੇ ਪਾਪਾਂ ਨੂੰ ਛੁਪਾਉਣ ਲਈ। His plan is to send this guy, the husband, into battle first, up on the front line, so he would get killed. ਔਰ ਫਿਰ ਉਹਨੇ ਤਰੀਕਾ ਇਹ ਸੋਚਿਆ ਕਿ ਜਿਹੜਾ ਉਹਦਾ ਪਤੀ ਆ ਉਹਨੂੰ ਫੌਜ ਦੇ ਜਿੱਥੇ ਲੜਾਈ ਹੋ ਰਹੀ ਆ ਸਾਰਿਆਂ ਦੇ ਅੱਗੇ ਜਿਹੜਾ ਉਹਨੂੰ ਕੀਤਾ ਜਾਏ ਲੜਾਈ ਦੇ ਵਿੱਚ ਤਾਂ ਕਿ ਉੱਥੇ ਲੜਾਈ 'ਚ ਉਹ ਮਾਰਿਆ ਜਾਏ। And this is what happens. ਔਰ ਫਿਰ ਦਾ ਤਰੀਕਾ ਹੋਇਆ ਕਿ ਉਹ ਜਿਹੜਾ ਪਤੀ ਸੀ ਉਹਦਾ ਲੜਾਈ ਦੇ ਵਿੱਚ ਮਾਰ ਦਿੱਤਾ ਗਿਆ। So now, not only is David an adulterer, he's also a murderer. ਔਰ ਹੁਣ ਦੇਖਦੇ ਹਾਂ ਕਿ ਦਾਊਦ ਜਿਹੜਾ ਸੀ ਉਹਨੇ ਸਿਰਫ ਮਤਲਬ ਵੀ ਜਨਾਹ ਹੀ ਨਹੀਂ ਕੀਤਾ ਬੁਰਾਈ ਔਰਤ ਦੇ ਨਾਲ ਬਲਕਿ ਉਹਨੇ ਇੱਕ ਖੂਨ ਵੀ ਕਰ ਦਿੱਤਾ। So, what does God do about this? ਹੁਣ ਜਿਹੜਾ ਪ੍ਰਭੂ ਸੀ ਉਹਨੇ ਕੀ ਕੀਤਾ ਦਾਊਦ ਦੇ ਉੱਤੇ? God sends his prophet Nathan. ਹੁਣ ਪ੍ਰਭੂ ਨੇ ਇੱਕ ਨਬੀ ਜਿਹੜਾ ਸੀ ਉਹ ਘੱਲਿਆ। And Nathan tells a story to David about a crime that was committed. ਜਿਹੜਾ ਨਬੀ ਸੀ ਉਹਦਾ ਨਾਮ ਨੇਥਨ ਸੀ ਉਹ ਦਾਊਦ ਬਾਦਸ਼ਾਹ ਦੇ ਕੋਲ ਆਇਆ ਤੇ ਉਹਨੇ ਇੱਕ ਕਹਾਣੀ ਬਾਜ਼ਾਰ 'ਚ ਪਾਈ ਉਹਦੇ ਅੱਗੇ। About a guy who had a lot of sheep, but he stole this one little sheep from this poor farmer. ਔਰ ਉਹਨੇ ਇੱਕ ਕਹਾਣੀ ਦੇ ਵਿੱਚ ਬਾਜ਼ਾਰ 'ਚ ਪਾ ਕੇ ਦਾਊਦ ਦੇ ਅੱਗੇ ਇੱਕ ਕਹਾਣੀ ਦੱਸੀ ਕਿ ਇੱਕ ਬੰਦਾ ਸੀ ਉਹਦੀਆਂ ਬਹੁਤ ਸਾਰੀਆਂ ਭੇਡਾਂ ਸੀ ਪਰ ਇੱਕ ਹੋਰ ਬੰਦਾ ਸੀ ਉਹਦੇ ਕੋਲ ਸਿਰਫ ਇੱਕੋ ਹੀ ਭੇਡ ਸੀ ਤੇ ਉਹਨੇ ਕੀ ਕੀਤਾ ਜਿਹਦੇ ਕੋਲ ਇੱਕ ਭੇਡ ਸੀ ਉਹ ਵੀ ਉਹਨੇ ਲੈ ਲਈ ਉਹਦੇ ਕੋਲੋਂ ਜ਼ਬਰਦਸਤੀ ਲੈ ਲਈ। Yeah, and then when Nathan asked David, what should we do to this thief? David said, let's get him. ਔਰ ਉਹਨੇ ਕਿਹਾ ਕਿ ਬਾਦਸ਼ਾਹ ਫਿਰ ਉਹ ਜਿਹਦੇ ਕੋਲ ਇੱਕ ਭੇਡ ਸੀ ਉਹਨੇ ਜ਼ਬਰਦਸਤੀ ਉਹਦੀ ਭੇਡ ਲੈ ਲਈ ਪਰ ਉਹਦਾ ਦੱਸੋ ਵੀ ਉਸ ਬੰਦੇ ਨੇ ਕੀ ਕੀਤਾ ਜਾਏ ਜਿਹਦੇ ਕੋਲ ਵਿਚਾਰੇ ਕੋਈ ਇੱਕੋ ਭੇਡ ਸੀ ਉਹ ਵੀ ਲੈ ਲਈ ਉਹਨੇ। ਤੇ ਦਾਊਦ ਨੇ ਕਿਹਾ ਵੀ ਬਿਲਕੁਲ ਉਹਨੂੰ ਫੜੋ ਛੇਤੀ ਨਾਲ ਉਹਦਾ ਵੀ ਉਹਨੂੰ ਮਾਰ ਦਿਓ ਉਹਨੂੰ ਫੜ ਕੇ ਸਜ਼ਾ ਦਿਓ ਉਹਨੂੰ। Yeah, and then after he said that, Nathan turned to him nice and lovingly and said, hey David, that man is you. ਆਹ ਫਿਰ ਨੇਥਨ ਨਬੀ ਨੇ ਉਹਨੂੰ ਕਿਹਾ ਵੀ ਦਾਊਦ ਬਾਦਸ਼ਾਹ ਬੰਦਾ ਉਹ ਤੂੰ ਹੀ ਆ ਜਿਹਨੇ ਇਦਾਂ ਕੀਤਾ। You had all the women in the world to pick from and you stole that one woman from that one poor man. ਉਹਨੇ ਕਿਹਾ ਦਾਊਦ ਬਾਦਸ਼ਾਹ ਤੇਰੇ ਕੋਲ ਬਹੁਤ ਸਾਰੀਆਂ ਔਰਤਾਂ ਸੀ ਪਰ ਉਹ ਬੰਦਾ ਜਿਹਦੇ ਕੋਲ ਇੱਕ ਸੀ ਤੂੰ ਉਹ ਵੀ ਲੈ ਲਈ ਉਹ ਤੂੰ ਹੀ ਬੰਦਾ ਵਾ। All of David's peace, all of his rest, poof, gone. ਔਰ ਦਾਊਦ ਨੂੰ ਜਦੋਂ ਉਹ ਗੱਲ ਦੱਸੀ ਤੇ ਉਹਦੇ ਜਿਹੜੇ ਦਿਲ ਵਿੱਚ ਉਹ ਗੱਲਬਾਤ ਥੋੜੀ ਬਹੁਤੀ ਸ਼ਾਂਤੀ ਸੀ ਉਹਦੇ ਦਿਲ ਤੋਂ ਸਾਰੀ ਦੀ ਸਾਰੀ ਜਾਂਦੀ ਰਹੀ। So David wants it back, but what's it going to cost him? ਔਰ ਦਾਊਦ ਜਿਹੜਾ ਸੀ ਹੁਣ ਉਹਨੂੰ ਸੁਲਾਹ ਕਿੱਦਾਂ ਉਹਦੇ ਦਿਲ 'ਚ ਸ਼ਾਂਤੀ ਹੁਣ ਕਿੱਦਾਂ ਹੋ ਸਕਦੀ ਸੀ? Well, the story says that David felt very guilty, very sorry for what he did, and he confessed to God. ਔਰ ਜੇ ਅਸੀਂ ਪਤਾ ਚੱਲਦਾ ਹੈ ਕਿ ਦਾਊਦ ਨੇ ਫਿਰ ਆਪਣੇ ਦਿਲ ਦੇ ਵਿੱਚ ਬਹੁਤ ਪਛਤਾਵਾ ਕੀਤਾ ਔਰ ਉਹਨੇ ਆਪਣੀ ਜਿਹੜੀ ਗਲਤੀ ਸੀ ਉਹ ਮੰਨ ਲਈ। And the prophet had fantastic news for him. He said, you are immediately forgiven. ਔਰ ਫਿਰ ਜਦੋਂ ਉਹਨੇ ਆਪਣੇ ਦਿਲ ਦੇ ਵਿੱਚ ਬਹੁਤ ਹੀ ਪਛਤਾਵਾ ਕੀਤਾ ਤੇ ਉਸ ਨਬੀ ਨੇ ਉਹਨੂੰ ਇੱਕਦਮ ਕਿਹਾ ਕਿ ਦੇਖ ਤੇਰੇ ਲਈ ਇੱਕ ਬਹੁਤ ਵੱਡੀ ਖਬਰ ਹੈ ਦਾਊਦ ਬਾਦਸ਼ਾਹ। So David began to regain his peace. He began to get back his sense of rest. ਔਰ ਜਦੋਂ ਉਸਨੇ ਦਾਊਦ ਬਾਦਸ਼ਾਹ ਨੇ ਤੋਬਾ ਕੀਤੀ ਪਛਤਾਵਾ ਕੀਤਾ ਪ੍ਰਭੂ ਦੇ ਅੱਗੇ ਤੇ ਜਿਵੇਂ ਉਹਨੇ ਪਛਤਾਵਾ ਕੀਤਾ ਤੇ ਉਹਦੇ ਦਿਲ ਵਿੱਚ ਪਛਤਾਵੇ ਦੇ ਬਾਅਦ ਪ੍ਰਭੂ ਨੇ ਜਦੋਂ ਉਹਨੂੰ ਕਿਹਾ ਤੇਰੇ ਪਾਪ ਜਿਹੜੇ ਮਾਫ ਹੋਏ ਤਾਂ ਦਿਲ ਵਿੱਚ ਸ਼ਾਂਤੀ ਆਉਣੀ ਸ਼ੁਰੂ ਹੋ ਗਈ। But all it cost him was true repentance, true confession, Dad. ਔਰ ਉਹਦੇ ਦਿਲ ਵਿੱਚ ਕਦੋਂ ਸ਼ਾਂਤੀ ਆਈ ਜਦੋਂ ਉਹਨੇ ਦਿਲ ਦੇ ਵਿੱਚ ਦਾਊਦ ਬਾਦਸ਼ਾਹ ਨੇ ਹਕੀਕਤ ਦੇ ਵਿੱਚ ਦਿਲੋਂ ਪਛਤਾਵਾ ਕੀਤਾ ਪ੍ਰਭੂ ਦੇ ਅੱਗੇ। See, all of his plans to try to solve the problem and regain peace failed. ਔਰ ਜਦੋਂ ਕਿ ਦਾਊਦ ਬਾਦਸ਼ਾਹ ਨੇ ਜਦੋਂ ਹੋਰ ਤਰੀਕੇ ਇਸਤੇਮਾਲ ਕੀਤੇ ਕਿ ਉਹਦੇ ਜਿਹੜੇ ਪਾਪ ਨੇ ਉਹ ਛੁਪੇ ਰਹਿਣ ਉਹ ਸਾਰੇ ਦੇ ਸਾਰੇ ਜਿਹੜੇ ਸੀ ਉਹ ਕਾਮਯਾਬ ਨਹੀਂ ਹੋਏ ਪਰ ਜਦੋਂ ਉਹਨੇ ਦਿਲ ਦੇ ਉੱਤੋਂ ਪ੍ਰਭੂ ਦੇ ਅੱਗੇ ਮਾਫੀ ਮੰਗ ਲਈ ਤੇ ਉਹਦੇ ਦਿਲ 'ਚ ਸ਼ਾਂਤੀ ਆਈ। Yep, but Dad, the moment he turned to God, God forgave him and that forgiveness gave him peace. ਜਦੋਂ ਦਾਊਦ ਬਾਦਸ਼ਾਹ ਨੇ ਪ੍ਰਭੂ ਦੇ ਅੱਗੇ ਗਿੜਗੜਾ ਕੇ ਆਪਣੀ ਤੋਬਾ ਜਿਹੜੀ ਸੀ ਉਹ ਕੀਤੀ ਤੇ ਉਸੇ ਵੇਲੇ ਉਹਦੇ ਦਿਲ ਦੇ ਵਿੱਚ ਸ਼ਾਂਤੀ ਆਈ। But we also see in the story that even though God forgave David, David still had to pay some consequences. ਔਰ ਭਾਵੇਂ ਦਾਊਦ ਨੂੰ ਪ੍ਰਭੂ ਨੇ ਦਿਲ ਦੀ ਸ਼ਾਂਤੀ ਦੇ ਦਿੱਤੀ ਪਰ ਫਿਰ ਵੀ ਉਸ ਨੂੰ
ਆਪਣੇ ਪਾਪਾਂ ਦਾ ਮੁੱਲ ਜਿਹੜਾ ਸੀ ਦੇਣਾ ਪਿਆ। You see, David had 3 sons and they all died. ਕਿਉਂਕਿ ਦਾਊਦ ਦੇ 3 ਬੇਟੇ ਸਨ ਔਰ ਉਹਨਾਂ ਤਿੰਨੇ ਬੇਟੇ ਜਿਹੜੇ ਸੀ ਉਹਨੂੰ ਖੋਣੇ ਪਏ, ਮੌਤ ਉਹਨਾਂ ਤੇ ਆ ਗਈ। And then the son that Bathsheba, the lady, was going to have, he also died. ਔਰ ਜਿਹੜੀ ਔਰਤ ਜਿਹੜੀ ਸੀ ਜਿਹਦੇ ਨਾਲ ਉਹਨੇ ਜ਼ਬਰਦਸਤੀ ਸ਼ਾਦੀ ਕਰ ਲਈ, ਉਹ ਵੀ ਮੌਤ ਦੇ ਮੂੰਹ ਚਲੀ ਗਈ। You see, even when God forgives us or when we forgive each other, sometimes we still have to face the music. ਔਰ ਭਾਵੇਂ ਸਾਨੂੰ ਪਾਪਾਂ ਦੀ ਮਾਫੀ ਮਿਲ ਜਾਂਦੀ ਆ, ਪਰ ਫਿਰ ਵੀ ਉਹਦਾ ਮੁੱਲ ਜਿਹੜਾ ਸਾਨੂੰ ਦੇਣਾ ਪੈਂਦਾ ਹੈ। But even though David did have to face the music, knowing he was forgiven by God brought him back rest. ਔਰ ਭਾਵੇਂ ਉਹਨੂੰ ਮੁੱਲ ਜਿਹੜਾ ਸੀ ਦੇਣਾ ਪਿਆ, ਪਰ ਦਿਲ ਦੇ ਵਿੱਚ ਉਸ ਨੂੰ ਸ਼ਾਂਤੀ ਮਿਲ ਗਈ। And we can see that David had really changed because he said in Psalms 51, "Create in me a clean heart." ਔਰ ਦਾਊਦ ਨੂੰ ਜਦੋਂ ਬਿਲਕੁਲ ਪ੍ਰਭੂ ਦੇ ਪਾਸੋਂ ਮਾਫੀ ਮਿਲ ਗਈ ਤੇ ਉਹ ਇੱਕ ਜਿਹੜਾ ਉਹਨੇ ਗੀਤ ਲਿਖਿਆ ਜ਼ਬੂਰ ਦੇ ਵਿੱਚ, ਉਹ ਪ੍ਰਭੂ ਤੋਂ ਕੋਲੋਂ ਕਹਿੰਦਾ ਕਿ ਇਹ ਪ੍ਰਭੂ ਮੇਰੇ ਦਿਲ ਦੇ ਵਿੱਚ ਤੂੰ ਮੈਨੂੰ ਇੱਕ ਨਵਾਂ ਦਿਲ ਦੇ ਜੋ ਕਿ ਪਾਪਾਂ ਤੋਂ ਰਹਿਤ ਹੋਏ। Yeah, see, David knew his only hope was to have God completely recreate him and change him. ਉਹਨੂੰ ਦਾਊਦ ਨੂੰ ਪਤਾ ਚੱਲ ਗਿਆ ਕਿ ਉਹਨੂੰ ਇੱਕੋ ਹੀ ਉਮੀਦ ਹੈ ਜਿਹਦੇ ਵਿੱਚ ਕਿ ਪ੍ਰਭੂ ਉਸ ਨੂੰ ਇੱਕ ਨਵਾਂ ਦਿਲ ਦੇ ਜੋ ਕਿ ਪਾਪਾਂ ਤੋਂ ਰਹਿਤ ਹੋਏ। And that is exactly what God did. ਔਰ ਬਿਲਕੁਲ ਹੀ ਫਿਰ ਪ੍ਰਭੂ ਨੇ ਉਹ ਹੀ ਕੀਤਾ ਜੋ ਕਿ ਦਾਊਦ ਨੇ ਦਿਲ ਤੋਂ ਪ੍ਰਭੂ ਦੇ ਅੱਗੇ ਅਰਦਾਸ ਕੀਤੀ। And that is what we need to get back our sense of rest. ਔਰ ਇਸੇ ਗੱਲ ਦੀ ਸਾਨੂੰ ਵੀ ਜ਼ਰੂਰਤ ਹੈ ਕਿ ਅਸੀਂ ਪ੍ਰਭੂ ਕੋਲੋਂ ਨਵੇਂ ਦਿਲ ਦੀ ਆਸ ਕਰੀਏ, ਪ੍ਰਾਰਥਨਾ ਦੇ ਜ਼ਰੀਏ ਪਛਤਾਤਾਪ ਕਰਦੇ ਹੋਏ। If you have no peace, if you have no rest, ask God, like David, to create within you a clean heart. ਅਗਰ ਤੁਹਾਨੂੰ ਵੀ ਇਸੇ ਚੀਜ਼ ਦੀ ਉਮੀਦ ਹੈ ਤਾਂ ਪ੍ਰਭੂ ਕੋਲ ਪਾਸੋਂ ਮੰਗੋ ਤਾਂ ਤੁਹਾਨੂੰ ਪ੍ਰਭੂ ਜ਼ਰੂਰ ਦੇਗਾ, ਲੇਕਿਨ ਪਛਤਾਤਾਪ ਕਰਦੇ ਹੋਏ ਦਿਲ ਤੋਂ ਪ੍ਰਭੂ ਕੋ ਮੰਗੋ ਤਾਂ ਪ੍ਰਭੂ ਜ਼ਰੂਰ ਦੇਗਾ, ਸ਼ਾਂਤੀ ਦੇਗਾ, ਬੇਚੈਨੀ ਤੋਂ ਬਚ ਸਕਦੇ ਹਾਂ। And then, once God does that for you, go out and tell others what God has done for you. ਔਰ ਜਦੋਂ ਤੁਹਾਡੇ ਜੀਵਨ ਦੇ ਵਿੱਚ ਇਦਾਂ ਦੀ ਤਬਦੀਲੀ ਆਉਂਦੀ ਆ ਤਾਂ ਤੁਸੀਂ ਦੂਸਰਿਆਂ ਤੱਕ ਵੀ ਇਹ ਖੁਸ਼ਖਬਰੀ ਦੇ ਸਕਦੇ ਹੋ ਕਿ ਤੁਹਾਨੂੰ ਨਵਾਂ ਜੀਵਨ ਮਿਲ ਸਕਦਾ ਹੈ, ਪਾਪਾਂ ਤੋਂ ਬਚਾਅ ਮਿਲ ਸਕਦਾ ਹੈ, ਬੇਚੈਨੀ ਦੀ ਜਗ੍ਹਾ ਸ਼ਾਂਤੀ ਮਿਲ ਸਕਦੀ ਹੈ। And let people know that what God has done for you, He will do for them. ਔਰ ਤੁਸੀਂ ਜੋ ਕੁਝ ਵੀ ਪ੍ਰਭੂ ਨੇ ਤੁਹਾਡੇ ਲਈ ਕੀਤਾ ਹੈ, ਤੁਸੀਂ ਲੋਕਾਂ ਨੂੰ ਦੱਸ ਸਕਦੇ ਹੋ ਕਿ ਉਹਨਾਂ ਵਾਸਤੇ ਵੀ ਪ੍ਰਭੂ ਕਰ ਸਕਦਾ ਹੈ। The joy and the peace and the calm and the rest, whatever you want to call it, if God can give it to you, let people know and He can give it to them as well. ਉਹ ਖੁਸ਼ੀ ਔਰ ਖੁਸ਼ੀ ਦੀ ਲਹਿਰ, ਉਹ ਪ੍ਰੇਮ ਜੋ ਤੁਹਾਡੇ ਦਿਲ ਵਿੱਚ ਆਉਂਦਾ, ਜੋ ਕੁਝ ਵੀ ਕਹਿ ਸਕਦੇ ਹੋ ਲੋਕਾਂ ਨੂੰ ਦੱਸੋ, ਵੰਡ ਦਿਓ, ਪ੍ਰਭੂ ਤੁਹਾਨੂੰ ਬਹੁਤ ਬਰਕਤ ਦੇਗਾ। Remember, God doesn't just forgive us for our sins. ਪ੍ਰਭੂ ਸਿਰਫ ਸਾਡੇ ਪਾਪਾਂ ਨੂੰ ਮਾਫੀ ਨਹੀਂ ਕਰਦਾ, God saves us from our sins. ਉਹ ਸਾਨੂੰ ਸਾਡੇ ਪਾਪਾਂ ਤੋਂ ਆਜ਼ਾਦ ਕਰਦਾ ਹੈ। And then He sets us out into the world to tell others. ਔਰ ਫਿਰ ਉਹ ਸਾਨੂੰ ਸੰਸਾਰ ਵਿੱਚ ਘੱਲਦਾ ਹੈ। So that brings us to the end of this week's lesson. ਔਰ ਫਿਰ ਅੱਜ ਦਾ ਜਿਹੜਾ ਸਾਡਾ ਸਬਕ ਸੀ ਉਹ ਖਤਮ ਹੋ ਗਿਆ, ਅੰਤ ਵਿੱਚ ਆਇਆ ਹੈ। My dad and I were glad you joined us, and we look forward to seeing you again next week for lesson number 5. ਔਰ ਫਿਰ ਅਗਲੇ ਹਫਤੇ ਅਸੀਂ ਫਿਰ ਪੰਜਵਾਂ ਸਾਡਾ ਲੈਸਨ ਹੈ ਉਹਦੇ ਵਿੱਚ ਚੱਲਾਂਗੇ। Now my dad's going to pray and offer you a blessing. ਹੁਣ ਅਸੀਂ ਸਾਰੇ ਮਿਲ ਕੇ ਪ੍ਰਾਰਥਨਾ ਕਰਾਂਗੇ। ਸਰਵਸ਼ਕਤੀਮਾਨ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਹਾਡੇ ਪਾਸ ਆ ਕੇ ਪਾਪਾਂ ਤੋਂ ਮਾਫੀ ਮੰਗਦੇ ਹੋਏ ਅਸੀਂ ਪਾਪਾਂ ਤੋਂ ਆਜ਼ਾਦ ਹੋ ਸਕਦੇ ਹਾਂ। ਤੁਹਾਡਾ ਧੰਨਵਾਦ ਕਰਦੇ ਹਾਂ ਇਸ ਅੱਛੇ ਪ੍ਰੋਮਿਸ ਵਾਸਤੇ, ਅੱਛੇ ਵਚਨ ਵਾਸਤੇ, ਕਿਉਂਕਿ ਸਭ ਕੁਝ ਜੋ ਕੁਝ ਮਿਲਦਾ ਹੈ ਪ੍ਰਭੂ ਯਿਸੂ ਮਸੀਹ ਦੇ ਦੁਆਰਾ ਮਿਲਦਾ ਹੈ। ਆਮੀਨ। Amen.